ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ। ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋਵੋਗੇ ਜੇ ਤੁਸੀਂ ਮੇਰੇ ਚੈਨਲ 'ਤੇ ਆ ਗਏ। ਜੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਨਾ ਚਾਹੁੰਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਜਾ ਕੇ ਫੋਲੋ ਕਰ ਸਕਦੇ ਜੋ। ਅਤੇ ਅੱਜ ਆਪਾਂ ਜਿਹੜਾ ਸੌਂਗ ਲੈ ਕੇ ਆਏ ਹਾਂ, ਇਸ ਜੱਟ ਸਿੱਧੂ ਮੂਸੇਵਾਲੇ ਜੀ ਦਾ ਸੌਂਗ ਆ। ਅੱਜ ਤੋਂ ਇਹ ਸੌਂਗ 3 ਸਾਲ ਪਹਿਲਾਂ ਆਇਆ ਸੀ ਅਤੇ ਅੱਜ 2017 ਦੇ 'ਚ ਮਤਲਬ ਸੌਂਗ ਆਇਆ ਸੀ। ਅਤੇ ਅੱਜ ਆਪਾਂ ਤਿੰਨ ਲੱਗੀਆਂ ਰਿਐਕਸ਼ਨ ਸਿੱਧੂ ਮੂਸੇਵਾਲੇ ਜੀ ਦਾ ਅਤੇ ਸੋਨੀ ਮਾਲਟਨ ਜੀ ਦਾ ਸੌਂਗ ਆ। ਬਿਗ ਬਰਡ ਨੇ ਇਹਨੂੰ ਮਿਊਜ਼ਿਕ ਦਿੱਤਾ ਵਾ, ਇਹ ਜਿਹੜੇ ਲਿਰਿਕਸ ਆ ਉਹ ਵੀ ਸੋਨੀ ਮਾਲਟਨ ਜੀ ਨੇ ਲਿਖੇ ਆ। ਅਤੇ ਦੇਖਦੇ ਹਾਂ ਸੌਂਗ ਦੇ 'ਚ ਕੀ ਗੱਲਬਾਤ ਕਰਦੇ ਆ, ਕਿੱਦਾਂ ਦਾ ਸੌਂਗ ਆ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਰਿਐਕਸ਼ਨ ਕਿੱਦਾਂ ਦਾ ਲੱਗਾ ਕਮੈਂਟ ਦੇ 'ਚ ਜ਼ਰੂਰ ਦੱਸਿਓ। ਤੁਹਾਨੂੰ ਸੌਂਗ ਦੀ ਸਭ ਤੋਂ ਵਧੀਆ ਕਿਹੜੀ ਚੀਜ਼ ਲੱਗਦੀ ਇਸ ਸੌਂਗ ਦੀ, ਉਹ ਵੀ ਕਮੈਂਟ ਦੇ 'ਚ ਜ਼ਰੂਰ ਦੱਸਿਓ। ਚਲੋ ਫਿਰ ਆਪਾਂ ਕਰਦੇ ਹਾਂ ਰਿਐਕਸ਼ਨ ਸ਼ੁਰੂ। ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਹੈ, ਜੇ ਤੁਸੀਂ ਸੁਣਨਾ ਚਾਹੁੰਦੇ ਜੋ ਕਿ ਜਾ ਕੇ ਉੱਥੇ ਵੀ ਸੌਂਗ ਸੁਣ ਸਕਦੇ ਹੋ। ਚਲੋ ਫਿਰ ਆਪਾਂ ਕਰਦੇ ਹਾਂ ਰਿਐਕਸ਼ਨ ਸ਼ੁਰੂ, ਬਾਕੀ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਪਹਿਲਾਂ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਚੱਲਦੇ ਹਾਂ ਵੀਡੀਓ ਵੱਲੇ। ਚੌੜੇ ਚੌੜੇ ਰਿਮ ਧਰਤੀ ਨੂੰ ਨਾਪਦੇ ਆ, ਦੇਖਦੇ ਆ ਲੋਕ ਚੱਕ ਚੱਕ ਅੱਡੀਆਂ ਤੱਕ, ਲੱਲੀ ਛੱਲੀ ਜਾਂਦੀ ਪਿੱਛੇ ਹੱਟ। ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਤੇਰੇ ਸ਼ਹਿਰ ਚ ਕਰਾਉਂਦੇ ਜਿਹੜੇ ਆ, ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ every time I'm in your city, take a photo, baby. I wear my heart on my sleeve like a logo, baby. Niggas try to take me out, that's a no-go, baby. I'm taking shots at your head like a GoPro, baby. Let me tell you why these other niggas crazy. I ain't never been surfing, but I'm wavy. All the way from Beats, I'm the Surrey, man. I know you heard of us. We're Sidhu on the track, man. They call us murderers. Akha India nu katte range kaali baliye, mare lalkare Peter banali baliye. ਗਲ ਤੱਕ ਰੱਖਾਂ ਕਾਰਤੂਸ ਧੁੰਨ ਕੇ ਆ, ਜੱਥੇ ਅੜੇ ਸਿੰਘ ਕਰਾਂ ਖਾਲੀ ਬੱਲੀਏ ਆ, ਦੱਸ ਕਿਵੇਂ ਪਾਜੂਗਾ ਕੋਈ ਹੱਥ। ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਤੇਰੇ ਸ਼ਹਿਰ ਚ ਕਰਾਉਂਦੇ ਜਿਹੜੇ ਆ, ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਸਿੱਧੂ ਆਂਦਾ ਪੁੱਤ ਤੇਰਾ ਯਾਰ ਪੂਰਾ ਜੱਟ ਆ, ਫੈਨ ਆਂਦੇ ਸਨੀ ਤੇਰਾ ਗਾਣਾ ਬੜਾ ਆਤਾ, ਪਹਿਲੋਂ ਨਹੀਂ ਸੀ ਪਤਾ ਹੁਣ ਪਤਾ ਤੈਨੂੰ ਕਾਕਾ, ਤੇਰੇ ਸ਼ਹਿਰ ਆ ਕੇ ਮੇਰੇ ਯਾਰ ਮਾਰਦੇ ਡਾਕਾ। ਇੱਕ ਗੱਲ ਮੈਂ ਕਹਾਂ, ਵੇਖ ਲਓ ਸਿੱਧੂ ਮੂਸੇਵਾਲੇ ਜੀ ਦਾ ਹੁਣ ਦਾ ਗਾਉਣ ਦਾ ਮਤਲਬ ਆਵਾਜ਼ ਦਾ ਤੇ ਪਹਿਲੋਂ ਦੀ ਆਵਾਜ਼ ਦਾ ਕਿੰਨਾ ਫਰਕ ਆ, ਹਨਾ। ਹੁਣ ਆਵਾਜ਼ ਐ ਪੂਰੀ ਮਤਲਬ ਭਰ ਕੇ ਜੇ ਆਉਂਦੀ ਆ, ਪਹਿਲੋਂ ਐਂ ਲੱਗਦਾ ਸੀ ਜਿੱਦਾਂ ਨਵਾਂ ਜਿਹਾ ਕੋਈ ਸਿੰਗਰ ਹੋਵੇ, ਹਨਾ। ਕਿੰਨਾ ਫਰਕ ਪੈ ਗਿਆ 3 ਸਾਲਾਂ 'ਚ ਆਵਾਜ਼ ਦਾ, ਇਹ ਗੱਲ ਹੈ। ਹੁਣ ਬਸ ਹੋ ਗਈ ਤੇਰੀ, ਹੁਣ ਮੇਰੇ ਨਾਲ ਫੀਚਰ ਦੀ ਉਹ ਗੱਲ ਬਿਨਾ ਜਿਹੜੀ, ਦੇਖ ਲਾ ਕੇ ਮੇਰੇ ਗਾਣੇ ਮੁੰਡੇ ਮਾਰਦੇ ਨੇ ਗੇੜੀ, ਹੁਣ ਟਾਈਮ ਆਇਆ ਮੇਰਾ ਗੱਲ ਵਸਦੀ ਨਾ ਤੇਰੀ। ਅੱਲੜਾਂ ਦੀ ਡਰ ਰਹਿੰਦੀ ਵੇਟ ਕਰਦੀ ਆ, ਯੰਕਿਆਂ ਨੂੰ ਜਿਹੜੀ ਹਾਈ ਰੇਟ ਕਰਦੀ, ਸਾਨੂੰ ਚੋਟੀ ਦੇ ਯਕੀਨ ਅਸਤਾਦ ਮੰਨਦੇ ਆ, ਉਹ ਲੱਡੂਆ ਮੰਡੀਰ ਜਿਹੜੀ ਹੇਟ ਕਰਦੀ, ਬੱਚੇ ਬੱਚੇ ਮੁੰਡੇ ਗਿਆ ਨਾ ਮਰਾ। ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਤੇਰੇ ਸ਼ਹਿਰ ਚ ਕਰਾਉਂਦੇ ਜਿਹੜੇ ਆ, ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਹਾਂ ਛੇ ਛੇ ਫੁੱਟੇ ਕੱਦ ਲੁੱਕ ਡੋਪ ਬੱਲੀਏ ਆ, ਲੁੱਟਦਾ ਹੱਦ ਲਈਏ ਆ ਰੋਪ ਬੱਲੀਏ ਆ, 15 ਦਿਨਾਂ ਚ ਨੌ ਨੌ ਗੀਤ ਆਉਂਦੇ ਨੇ ਆ, ਆਓ ਯਾਰ ਤੇਰਾ ਗੀਤਾਂ ਵਾਲੀ ਤੋਪ ਬੱਲੀਏ, ਦੇਖੀ ਸਿੱਧੂ ਮੂਸੇਵਾਲਾ ਕੱਢੂ ਵੱਟ। ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਤੇਰੇ ਸ਼ਹਿਰ ਚ ਕਰਾਉਂਦੇ ਜਿਹੜੇ ਆ, ਇਸ ਜੱਟ ਮੂੰਹ ਬਹੁਤ ਬੋਲਦੇ ਆ ਘੱਟ, ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟੇ, ਵੈਰੀ ਦਿੰਦੇ ਜੜਾਂ ਵਿੱਚੋਂ ਪੱਟ। ਇਸ ਜੱਟ ਤੇਰੇ ਸ਼ਹਿਰ
ਬੱਚੇ ਕਰਾਉਂਦੇ ਜਿਹੜੇ ਆ ਇਸ ਜੱਟ ਮੂੰਹੋਂ ਬਹੁਤ ਬੋਲਦੇ ਆ ਕੱਟ ਇਸ ਜੱਟ ਦਿਲਾਂ ਉੱਤੇ ਮਾਰਦੇ ਆ ਸੱਟ ਵੈਰੀ ਦਿੰਦੇ ਜੜਾਂ ਵਿੱਚੋਂ ਪੱਟ ਇਸ ਜੱਟ I'm a brown boy I'm a brown boy I'm a brown boy ਇੱਕ ਵਾਰੀ ਚੱਲ ਬਰਡ ਬੋਲ ਹੋ ਗਿਆ ਹੁਣ ਹਾਂਜੀ ਇਹ ਸੀਗਾ ਜੀ ਸੌਂਗ ਇਸ ਜੱਟ ਬੜਾ ਪਿਆਰਾ ਸੌਂਗ ਸੀ ਸਿੱਧੂ ਮੂਸੇਵਾਲੇ ਜੀ ਨੇ ਗਾਇਆ ਬਹੁਤ ਪਿਆਰਾ ਲਿਖਿਆ ਸਾਂਝੀ ਮਾਂਟਨ ਜੀ ਨੇ ਅਤੇ ਬਹੁਤ ਵਧੀਆ ਲਿਰਿਕਸ ਵੀ ਬੜੇ ਵਧੀਆ ਸੀ ਹੈ ਨਾ ਦੇਖੋ ਯਾਰ ਸਮਾਂ ਕਿੱਦਾਂ ਦਾ ਹੁੰਦਾ ਵਾ ਕਦੀ ਇਹਨਾਂ ਦੇ ਨਾਲ ਇਹਨਾਂ ਦਾ ਇੰਨਾ ਮਤਲਬ ਪਿਆਰ ਹੀ ਉਹ ਮਿਊਜ਼ਿਕ ਦਿੰਦੇ ਹੁੰਦੇ ਸੀ ਇਹ ਦੋਵੇਂ ਜਿਹੜੇ ਰਲ ਕੇ ਐਵੇਂ ਆਖੀਏ ਉਹਨਾਂ ਨੂੰ ਪਹਿਲਾਂ ਬਿਗ ਬਰਡ ਨੂੰ ਕੌਣ ਜਾਣਦਾ ਸੀ ਜੋ ਸਿੱਧੂ ਮੂਸੇਵਾਲੇ ਦੇ ਗਾਣੇ ਕੀਤੇ ਉਦੋਂ ਉਹਨਾਂ ਦਾ ਜ਼ਿਆਦਾ ਨਾਮ ਰੋਸ਼ਨ ਹੋਇਆ ਜਾਣਦੇ ਹੋਣਗੇ ਮੈਂ ਨਹੀਂ ਕਿਹਾ ਕਿ ਨਹੀਂ ਜਾਣਦੇ ਮਗਰ ਜਦੋਂ ਸਿੱਧੂ ਮੂਸੇਵਾਲੇ ਜੀ ਨਾਲ ਇਹਨਾਂ ਮਿਊਜ਼ਿਕ ਦੇਣਾ ਸ਼ੁਰੂ ਕੀਤਾ ਹੈ ਨਾ ਉਦੋਂ ਲੋਕ ਉਹਨਾਂ ਨੂੰ ਜ਼ਿਆਦਾ ਜਾਣਨ ਲੱਗ ਪਏ ਅਤੇ ਮਗਰ ਸਿੱਧੂ ਮੂਸੇਵਾਲੇ ਜੀ ਦਾ ਹਾਲੇ ਤਰੱਕੀਆਂ 'ਚ ਨਾਮ ਆ ਅਤੇ ਉਹ ਫਿਰ ਠੰਡਾ ਜਿਹਾ ਪੈ ਗਿਆ ਕੰਮ ਉਹਨਾਂ ਦਾ ਬਹੁਤ ਵਧੀਆ ਸੌਂਗ ਸੀ ਬਹੁਤ ਸੋਹਣਾ ਲਿਰਿਕਸ ਸੀ ਬਹੁਤ ਸੋਹਣਾ ਮਿਊਜ਼ਿਕ ਦਿੱਤਾ ਅਤੇ ਵਧੀਆ ਲੱਗਾ ਮੈਨੂੰ ਸੌਂਗ ਤੁਸੀਂ ਦੱਸੋ ਤੁਹਾਨੂੰ ਸੌਂਗ ਕਿੱਦਾਂ ਦਾ ਲੱਗਾ ਕਿਹੜੀ ਚੀਜ਼ ਸੌਂਗ ਦੇ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਆ ਬਾਕੀ ਜੇ ਤੁਹਾਨੂੰ ਕੋਈ ਸਿੱਧੂ ਮੂਸੇਵਾਲੇ ਜੀ ਦਾ ਪੁਰਾਣਾ ਸੌਂਗ ਪਸੰਦ ਆ ਤੁਸੀਂ ਮੈਨੂੰ ਕਹਿ ਸਕਦੇ ਹੋ ਆਪਾਂ ਜਿੰਨੀ ਜਲਦ ਹੋ ਸਕੋ ਉਸ 'ਤੇ ਰਿਐਕਸ਼ਨ ਦੇਵਾਂਗੇ ਫਿਰ ਆਪਾਂ ਮਿਲਾਂਗੇ ਜਲਦ ਹੀ ਅਗਲੇ ਸੌਂਗ ਜੇ ਤੁਸੀਂ ਵੀਡੀਓ ਐਂਡ ਤੱਕ ਦੇਖ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਆਪਾਂ ਮਿਲਾਂਗੇ ਜਲਦੀ ਹੀ ਅਗਲੀ ਵੀਡੀਓ ਜਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ